ਇਹ ਲੈਟਰ ਜਿਹੜੀ ਸੀਗੀ ਇਹ ਮੈਂ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਔਰ ਸੰਬੰਧਿਤ ਅਧਿਕਾਰੀਆਂ ਨੂੰ ਤੇ ਸਾਡੇ ਮਾਨਯੋਗ ਐਮਐਲਏ ਬੀਬੀ ਰਜਿੰਦਰਪਾਲ ਕੌਰ ਜੀ ਸ਼ੀਨਾ ਹਲਕਾ ਦੱਖਣੀ ਦੇ ਜਿਹੜੇ ਵਿਧਾਇਕ ਸੀਗੇ ਉਹਨਾਂ ਨੂੰ ਵੀ ਐਡਰੈਸ ਕੀਤੀ ਵੀ ਪਿਛਲੇ ਸਮੇਂ ਦੌਰਾਨ ਇਹ ਸਾਰਾ ਕੁਝ ਹੋ ਰਿਹਾ ਤੇ ਫਿਰ ਸਰ ਕੀ ਤੁਹਾਡੀ ਇਸ ਦਰਖਾਸਤ ਦਾ ਕੁਝ ਅਸਰ ਹੋਇਆ ਹੈ ਸਰ ਮੈਂ ਇਹਦੇ ਵਿੱਚ ਤੁਹਾਨੂੰ ਦੱਸਦਾ ਮੈਡਮ ਇਹ ਜਿਹੜੀ ਜਿਹੜੇ ਇਹ ਲੈਂਡ ਮਾਫੀਆ ਨੇ ਇਹ ਕੋਈ ਛੋਟੇ ਮੋਟੇ ਕੋਈ ਰੇਹੜੀ ਵਾਲੇ ਨਹੀਂ ਹੈਗੇ ਵੀ ਆਪਾਂ ਇਹਨਾਂ 'ਤੇ ਐਪਲੀਕੇਸ਼ਨ ਦੇਵਾਂਗੇ ਅਤੇ ਇਹਨਾਂ 'ਤੇ ਕੋਈ ਕਾਰਵਾਈ ਹੋ ਜਾਏਗੀ ਇਹ ਲੈਂਡ ਮਾਫੀਆ ਜਿੱਥੇ ਇਹ 6600 ਕਰੋੜ ਰੁਪਈਏ ਦਾ ਮਸਲਾ ਹੈ 1200 ਨੀਅਰ ਅਬਾਊਟ 1200 ਏਕੜ ਜ਼ਮੀਨ ਦਾ ਹੈ ਅਤੇ ਇਹਨਾਂ 'ਤੇ ਕਾਰਵਾਈ ਕਰਨੀ ਕੋਈ ਸੌਖੀ ਜਿਹੀ ਗੱਲ ਨਹੀਂ ਇਹ ਸਾਰੀ ਜਿਹੜੀ ਜ਼ਮੀਨ ਸੀਗੀ ਇਹ ਇਸ ਤਰੀਕੇ ਦੇ ਨਾਲ ਇਹ ਚੱਲਦੀ ਗਈ ਠੀਕ ਹੈ ਜਿਹੜਾ ਤਹਿਸੀਲਦਾਰ ਕੰਵਰ ਨਰਿੰਦਰ ਸਿੰਘ ਸੀਗਾ ਇਹਨੇ ਇਹ ਸਾਰਾ ਕੁਛ ਕਰਨ ਦੇ ਲਈ ਇਸ ਪਾਰਟੀ ਤੋਂ ਨੀਅਰ ਅਬਾਊਟ 1 ਕਰੋੜ ਰੁਪਈਆ ਕੈਸ਼ ਅਤੇ ਆਪਣੇ ਡਰਾਈਵਰ ਗੁਰਪ੍ਰੀਤ ਸਿੰਘ ਮਨਸੂਰਾਂ ਦੇ ਨਾਮ ਦੇ ਉੱਪਰ 8 ਕਨਾਲਾਂ ਦੀ ਰਜਿਸਟਰੀ ਕਰਵਾ ਲਈ ਇਹਦੇ ਵਿੱਚ ਇੱਕ ਸਾਡੇ ਇੱਥੇ ਬੜੇ ਹੋਣਹਾਰ ਅਫਸਰ ਸਨ ਸਤੀਸ਼ ਕੁਮਾਰ ਮਲਹੋਤਰਾ ਜੀ ATD ਜੋਨ ਸੀ ਠੀਕ ਹੈ ਜੀ ਉਹਨਾਂ ਨੇ ਕੀ ਕੀਤਾ ਵੀ ਪਹਿਲਾਂ ਤਾਂ ਇਹ ਜਿਹੜੀ ਸਰਕਾਰੀ ਜ਼ਮੀਨ ਸੀ ਉਹਦੀ ਕਲੋਨੀ ਹੁੰਦੀ ਫਾਈਲ ਅਪਲਾਈ ਕਰਵਾਈ ਰੈਗੂਲਾਈਜ਼ ਕਰਵਾਉਣਾ ਸੀ ਉਹ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਕੰਪਲੇਂਟ ਜਿਹੜੀ ਹੈਗੀ ਆ ਰਿਸ਼ਪਾਲ ਦੀ ਹੈਗੀ ਆ ਅਤੇ ਇਹਨਾਂ ਨੇ ਲੈਂਡ ਮਾਫੀਆ ਨਾਲ ਰਲ ਕੇ ਠੀਕ ਹੈ ਜੀ ਮੈਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ ਠੀਕ ਹੈ ਜੀ ਇਹਨਾਂ ਨੇ ਆ ਮੈਨੂੰ 5 SCO ਬਤੌਰ ਬਿਆਨਾ ਕੀਤਾ ਹੋਇਆ ਔਰ ਸਭ ਤੋਂ ਵੱਡੀ ਗੱਲ ਇਹ ਲਿਖਦਿਆਂ ਪਿਆ ਨੇ ਇਹਦੇ ਵਿੱਚ ਵੀ ਅਸੀਂ ਰਿਸ਼ਪਾਲ ਸਿੰਘ ਗਾਬੜੀਆ ਕੋਲੋਂ 80 ਲੱਖ ਰੁਪਈਆ ਵਸੂਲ ਪਾ ਲਿਆ ਠੀਕ ਹੈ ਜੀ ਜਦਕਿ ਸੱਚਾਈ ਇਹਦੀ ਇਹ ਆ ਵੀ ਮੈਂ ਇਹਦੇ ਵਿੱਚ 80 ਪੈਸੇ ਵੀ ਨਹੀਂ ਇਹਨਾਂ ਨੂੰ ਦਿੱਤੇ ਹੋਏ ਠੀਕ ਹੈ ਜੀ ਇਹ ਉਹ ਲੈਂਡ ਮਾਫੀਆ ਵੱਲੋਂ ਮੈਨੂੰ ਲਿਖਿਆ ਹੋਇਆ ਪਿਆ ਸਕਾਈ ਨਿਊਜ਼ ਪੰਜਾਬ ਵੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ ਜੀ ਅੱਜ ਹਾਂ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਅੱਜ ਅਸੀਂ ਖੁਲਾਸਾ ਕਰਨ ਜਾ ਰਹੇ ਹਾਂ ਸਕਾਈ ਨਿਊਜ਼ ਪੰਜਾਬ ਖੁਲਾਸਾ ਕਰਨ ਜਾ ਰਿਹਾ ਜ਼ਿਲ੍ਹਾ ਲੁਧਿਆਣਾ ਦੇ ਸਭ ਤੋਂ ਵੱਡੇ ਸਕੈਮ ਦਾ ਕਪਲਿਆ ਦਾ ਬਿਲਕੁਲ ਸਹੀ ਸੁਣਿਆ ਹੈ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਹੋਇਆ ਹੈ 6000 ਕਰੋੜ ਦਾ ਸਕੈਮ ਬਿਲਕੁਲ ਸਹੀ ਸੁਣਿਆ ਹੈ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ ਦੀ ਗਰੀਬ ਨਗਰ ਨਗਰੀ ਦੇ ਵਿੱਚ ਇਹ ਨਗਰੀ ਉਹ ਨਗਰੀ ਹੈ ਜਿਨ੍ਹਾਂ ਨੂੰ ਮਹਾਂਪੁਰਖਾਂ ਦੇ ਵੱਲੋਂ ਦਿੱਤਾ ਗਿਆ ਸੀਗਾ ਮਹਾਂਪੁਰਖਾਂ ਦੇ ਵੱਲੋਂ ਲੋ ਲੰਗਰ ਦੀ ਜ਼ਮੀਨ ਦੇ ਲਈ ਦਿੱਤਾ ਗਿਆ ਸੀ ਜੇਕਰ ਗੱਲ ਕੀਤੀ ਜਾਵੇ ਲੋ ਲੰਗਰ ਜ਼ਮੀਨ ਹੁੰਦੀ ਕੀ ਹੈ ਮਹਾਂਪੁਰਖਾਂ ਦੇ ਵੱਲੋਂ ਇਹ ਲੋ ਲੰਗਰ ਦੀ ਜ਼ਮੀਨ ਰਾਹਗੀਰਾਂ ਦੇ ਲਈ ਦਿੱਤੀ ਗਈ ਸੀ ਕਿ ਜਦੋਂ ਵੀ ਉਹ ਸਫ਼ਰ ਕਰਦੇ ਸੀ ਉਹ ਲੰਗਰ ਪ੍ਰਸ਼ਾਦਾ ਇੱਥੇ ਛਕ ਸਕਦੇ ਸੀ ਪਰ ਇਸ ਜ਼ਮੀਨ ਨੂੰ ਜਿਹੜੇ ਮਹਾਂਪੁਰਖਾਂ ਸੰਤਾਂ ਮਹਾਂਪੁਰਖਾਂ ਨੇ ਦਿੱਤਾ ਸੀਗਾ ਉਹਨਾਂ ਨੂੰ ਅੱਜ ਵੇਚਿਆ ਜਾ ਰਿਹਾ ਵੇਚ ਵੀ ਕੌਣ ਰਹੇ ਨੇ ਕੋਲੋਨਾਈਜ਼ਰਸ ਇਹ ਕੋਲੋਨਾਈਜ਼ਰਸ ਅਜਿਹੇ ਨੇ ਕਿ ਜਿਹੜੇ ਗੁਰੂਆਂ ਪੀਰਾਂ ਦੀ ਧਰਤੀ ਨੂੰ ਦਿੱਤਾ ਜਾਂਦਾ ਸੀਗਾ ਤਾਂ ਜੋ ਲੋਕ ਜਿਹੜੇ ਖੁਸ਼ ਹੋ ਕੇ ਜਾਂ ਮੁਰਾਦਾਂ ਪੂਰੀਆਂ ਕਰਨ ਤੋਂ ਬਾਅਦ ਇਹ ਦਿੰਦੇ ਸੀ ਉਹਨਾਂ ਨੂੰ ਵੇਚਿਆ ਜਾ ਰਿਹਾ ਅੱਜ ਅਸੀਂ ਉਸੀ ਜਗ੍ਹਾ 'ਤੇ ਪਹੁੰਚੇ ਹਾਂ ਗਰੀਬ ਨਗਰ ਨਗਰੀ ਦੀ ਜਗ੍ਹਾ 'ਤੇ ਜਿੱਥੇ ਅਸੀਂ ਦੇਖ ਸਕਦੇ ਹਾਂ ਕਿ ਇਸ ਜਿਹੜੀ ਗਰੀਬ ਨਗਰੀ ਦੀ ਜਗ੍ਹਾ 'ਤੇ ਕੰਸਟਰਕਸ਼ਨ ਹੋ ਰਹੀ ਹੈ ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗੀ ਪਲੀਜ਼ ਇਹ ਦਿਖਾਵੇ ਦੇਖੋ ਇਹ ਇੱਥੇ ਇੱਕ ਸਕੂਲ ਹੈ ਜਿਸ ਦਾ ਨਾਂ ਹੈ BBN ਗ੍ਰਾਮਰ ਸਕੂਲ ਜਿਸ ਦੀ ਕੰਸਟਰਕਸ਼ਨ ਚੱਲ ਰਹੀ ਹੈ ਇਹ ਕੰਸਟਰਕਸ਼ਨ ਜੋ ਹੈ ਇਹ ਉਹੀ ਗੁਰੂਆਂ ਪੀਰਾਂ ਦੀ ਧਰਤੀ 'ਤੇ ਬਣਾਈ ਜਾ ਰਹੀ ਹੈ ਜਿਹੜੀ ਇੱਕ ਸਮੇਂ 'ਤੇ ਆਹ ਸਾਰੀ ਤੁਸੀਂ ਕੰਸਟਰਕਸ਼ਨ ਦੇਖ ਸਕਦੇ ਹੋ ਇਹ ਕੰਸਟਰਕਸ਼ਨ ਦਿੱਤੀ ਸੀ ਕਿ ਜਿਹੜੇ ਰਾਹਗੀਰ ਹੈ ਜਿੱਥੇ ਲੰਗਰ ਪ੍ਰਸ਼ਾਦਾ ਛਕ ਸਕੇ ਪਰ ਅੱਜ ਇੱਥੇ ਇਹ ਕੰਸਟਰਕਸ਼ਨ ਜੋ ਹੈ ਵੇਚੀ ਜਾ ਰਹੀ ਹੈ ਇੱਥੇ ਕੰਸਟਰਕਸ਼ਨ ਕੀਤੀ ਜਾ ਰਹੀ ਹੈ ਜ਼ਮੀਨ ਨੂੰ ਵੇਚਿਆ ਜਾ ਰਿਹਾ ਇੱਕ ਪਾਸੇ ਡੇਰਾ ਹੈ ਮਹਾਨਤਾ ਦਾ ਉਹ ਡੇਰਾ ਜਿੱਥੇ ਬੈਠ ਕੇ ਹੈ ਨਾ ਰਾਹਗੀਰ ਜੋ ਹੈ ਲੰਗਰ ਪ੍ਰਸ਼ਾਦਾ ਛਕਦੇ ਸੀ ਪਰ ਅੱਜ ਉੱਥੇ ਹੀ ਕੰਸਟਰਕਸ਼ਨ ਕੀਤੀ ਜਾ ਰਹੀ ਹੈ ਵੱਡੇ ਲੈਵਲ ਤੋਂ ਇਹ ਕੰਸਟਰਕਸ਼ਨ ਕੀਤੀ ਜਾ ਰਹੀ ਹੈ ਕਰੋੜਾਂ ਦੇ ਵਿੱਚ ਇਹ ਕੰਸਟਰਕਸ਼ਨ ਕੀਤੀ ਜਾ ਰਹੀ ਹੈ ਜੇਕਰ ਗੱਲ ਕੀਤੀ ਜਾਵੇ ਇਸ ਪੂਰੇ ਸਕੈਮ ਦਾ ਜੋ ਖੁਲਾਸਾ ਕੀਤਾ ਹੈ ਇੱਕ RTI ਐਕਟਿਵਿਸਟ ਜਿਸ ਦਾ ਨਾਂ ਹੈ ਰਿਸ਼ਪਾਲ ਸਿੰਘ ਗਾਬੜੀਆ ਜਿਨ੍ਹਾਂ ਦੇ ਵੱਲੋਂ CM ਦੇ ਦਰਵਾਜ਼ੇ ਤੱਕ ਖੜਕਾਏ ਜਾਂਦੇ ਆ CM ਤੱਕ ਗੱਲ ਪਹੁੰਚਾਈ ਜਾਂਦੀ ਹੈ ਕਿ ਇਹ ਬਹੁਤ ਵੱਡਾ ਸਕੈਮ ਜੋ ਚੱਲ ਰਿਹਾ ਜਿਸ ਤੋਂ ਬਾਅਦ CM ਵੱਲੋਂ ਐਕਸ਼ਨ ਲਿਆ ਜਾਂਦਾ ਵਿਜੀਲੈਂਸ ਦਫ਼ਤਰਾਂ ਤੱਕ ਇਸ ਦੀ ਫਾਈਲਾਂ ਪਹੁੰਚਦੀਆਂ ਨੇ ਪਰ ਗਰਾਊਂਡ ਰਿਐਲਿਟੀ 'ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਥੇ ਕੰਸਟਰਕਸ਼ਨ ਕੀਤੀ ਜਾ ਰਹੀ ਹੈ ਸਕੂਲ ਦੀ
सरेआम कंस्ट्रक्शन हो रही है गुरुआं पीरां दी धरती जिथे राहगीरां दे वल्लों वरती जा रही सी अज उत्थे कंस्ट्रक्शन हो रही है। एक पासे दा डेरा तुसी वेख सकदे हो कि भलियां समयां दे विच जदों राहगीरां नूं या फिर है ना किसी की मुराद पूरी हो जाती सी तां खुशी दे नाल लोक जो है अपनी जमीन या तो गुरद्वारे दे नाल कर देंदे सी या फिर डेरिया दे नाल कर देंदे सी कि जो लोग जो है इन्हां डेरिया नूं वरत सके चंगे दे कम्मां दे लई वरतिया जा सके या फिर कोई समाज सेवा दा काम कीता जा सके। पर समाज सेवा का काम तो बहुत दूर की गल है, उन्होंने गुरुआ पीर की धरती इतने आके बेचिया जा रहा, बेच भी कौन रहे ने कॉलोनर। ये दस दिए कि पिछलिया सरकार की मिलीभगत के नाल ये सारिया जमीन जिन्हें कंस्ट्रक्शन चल रही है या फिर वड्डे वड्डे फ्लैट जो है बिल्डिंग उसारियां जा रही है, सारे सियासी आगू जी पिछलिया पार्टियां से इसके मिलीभुगत के नाल ये की जा रही है। आओ असी गलबात करवाते हैं RTI एक्टिविस्ट के नाल की है पूरे खुलासा इस मामले का, जो करते हैं या फिर कपला की है। गलबात करते हैं RTI एक्टिविस्ट ते समाज सेवी रशपाल सिंह गाबड़िया जी दे नाल कि है पूरा मसला लो लंगर दी जमीन नू लेके। सत श्री अकाल सर। सत श्री अकाल जी। सत श्री अकाल सर। की है पूरा मसला ए लो लंगर दी जमीन नू लेके? मैडम जिहड़ी लो लंगर दी जमीन हैगी है ना जी, ये एक राजे दी रियासत सीगी। ये 1820 ईस्वी दे विच इत्थे साडे राजा होया सी किंग मुहम्मद शाह। उहदे MP लैंड दे अकॉर्डिंग समराले तो लैके जगराऊं तक उन्हां दे एरिए दे विच उन्होंने हरेक पिंड दे विच जिहड़ी सीगी ओह ठार बनाई हुई सीगी, जिवें गरीब लोकां वास्ते फ्री किचन सीगी, इत्थे लोह लंगर चलदा सीगा। उस समय दे दौरान लोकां कोल ना तां गड्डियां मोटर कारां सन, ते आउण जाण दे व्हीकल की हुंदे सी, गड्डे रेहड़े घोड़े खत्तर खच्चर जां कोई पैदल जाण वाले यात्री हुंदे सीगे। ये उन्हां दी सुख सुविधा वास्ते हरेक पिंड दे विच ये बनाया गया सीगा कि तुसी राहगीर जिहड़ा वा उत्थे आके अपना बैठ के अपना लंगर छक सकदा है, ठीक है, ठंडा पानी पी सकदा और उस आरामगाह दे विच आराम करके अपने अगले पिंड ते जा सकदा। उस तो बाद ये जमीन चलेगी जी 1902 दे विच ईस्ट इंडिया कंपनी कोले, जिहनूं आपां नूं अंग्रेज़ां दा राज कहिंदे आ, उन्हां कोल चलेगी। उस तो बाद ये जिहड़ी सीगी जमीन सन 1968 दे विच ये जसवीर चंद पुत्र अपने जसवीर चंद उर्फ जसवीर सिंह नू हाई कोर्ट ने सन 1968 दे विच इनू महंत अनाउंस करता। कुछ समा पैन ते उन्हां दी डैथ होगी जी। जिहड़े ये महंत सीगे जसवीर चंद जी, इन्हां दीआं दो धर्म पत्नियां सन, वो दो धर्म पत्नियां दा आपस विच केस चलिया जी। ये जिहड़ा ऑर्डर होया सी इहदी गां अपील मानयोग जिहड़ी अपनी सर्वोच्च अदालत है इंडिया दी सुप्रीम कोर्ट, उहदे विच इहदी अपील पई। उस अपील दौरान भी यही रख्या गया भी ये जिहड़ी लोह लंगर दी जमीन हैगी आ इह एज इट इज़ ही रहेगी। उस तो बाद जिहड़ा इहनां दा इक बेटा सीगा दिलबाग राय, जो कि किसी केस के विच इंडिया तो भगौड़ा सीगा, पिछले 25-30 साल तो वह PO इतों इंडिया सरकार तो, वह कनेडा दे विच अपना रहिंदा सीगा। हाँ, कोई इदां दा ही कोई क्रिमिनल केस उन्हां दे उपर सीगा, ते वह इस चीज़ तो भगौड़े हो के ते इतों चले गए सन। पर उन्हां नूं की सीगा कि महंत मन्निया जांदा सीगा कि वह महंत ने उन्हां दी विरासत दे तौर पर। ते उस तो बाद की होया जी, काफ़ी समा बीतन तो बाद नीयर अबाउट को 17-18 की गल हैगी है भी दिलबाग राय ने की किया भी जेडे लोकल पॉलिटिशन सन इतों के लुधियाने के उन्होंने भू माफिया जोड़े सन उन्होंने मिली भुगत करके दिलबाग राय वालों कुछ बंदियां नू जिवें हिरदे पाल सिंह सीगा टैपई पिंड तो उस बंदे दे नाम दे उपर एक पावर ऑफ टर्नी जिहड़ी सीगी कनेडा तो भेजी गई। वो पावर ऑफ टर्नी देन तो बाद जिहड़ा हिरदे पाल सिंह सीगा उन्हें लुधियाने दी कोर्ट दे विच एक केस दायर किया भी सन 1980 दे विच सानू इहदा महंत जिहड़ा सीगा अनाउंस किया गया सी, परंतु सानू इस जमीन का जिहड़ा है कब्जा नहीं दिता गया। उहदे विच मानयोग जज साहब सीगे सिविल कोर्ट दे सुरेश गोयल जी, उन्होंने हुक्म किए भी नै अपने तहसीलदार केंद्री नू भी पुलिस मदद ना जाके जिहड़ा दिलबाग राय का
मुख्तियारे आम हिरदेपाल सिंह इनू ले जा के उत्थे एक कब्जा पुलिस मदद दवाया जाए, परंतु ऐसा नहीं होया। ये की किया जिथे इन्होंने तहसीलदार साहब ने कब्जा दवाना सीगा पुलिस मदद दे विच, उत्थे तहसीलदार साहब ने अपनियां गलत पावर इस्तेमाल करते हुए जिहड़ी उह जमीन सीगी उस जमीन दे विच इन्होंने की किया भी जिहड़े खाना मालकी दे विच मंती जमीन लिखिया जाना सी वह खाना मालकी दे विचों मंती जमीन का वेरवा उड़ा के ते दिलबाग राय नूं सीधे रूप दे विच इन्होंने जिहड़ा मालक बनाता जी। ये की होया जी जिहड़ियां क्योंकि इन्हां दी मनसा तो शुरू तो ही खराब सी, ठीक है, इन्होंने की किया भी जाके उत्थे जिहड़े दो बंदियां नूं दित्ता सीगा उस तों गां कई होर बंदियां नूं इन्होंने पावर ऑफ अटर्नियां दित्तियां, ठीक है, उस तों बाद पावर ऑफ अटर्नियां तों गां लोकां नूं रजिस्ट्रियां करवाईआं गईआं ते रजिस्ट्रियां भी उन्हां लोकां नूं कराईआं गईआं जिहड़े प्रवासी लोग ने जिन्हां नूं इन्हां चीज़ां बारे नॉलेज ही कोई नहीं हैगी, उन्हां नूं 20-30, 30-50 गज दे जिहड़े सीगे उह इन्हां नूं जिहड़े इन्हां ने प्लाट जिहड़े सी किश्तां दे विच उह दे दित्ते, ठीक है। हाँ आम लोग भी हैगे ने, सारा बड़े बड़े शोरूम भी बने हुए ने, SCO वगैरह भी बने हुए ने, ठीक है ना जी। चलो एक बने तो 20-30-50 गज वाले भी आए थे, इतने बड़े बड़े शोरूम भी बने हैं, ठीक है। तो ये सारी जिहड़ी जमीन सीगी इस तरीके दे नाल चलती गई, ठीक है। जिहड़ा तहसीलदार कंवर नरिंदर सिंह सीगा इन्हें ये सारा कुछ करन दे लई इस पार्टी तो नियर अबाउट 1 करोड़ रुपया कैश तो अपने ड्राइवर गुरप्रीत सिंह मंसूरां दे नाम दे उपर 8 कनालां दी रजिस्ट्री करवा ली, एज ए गिफ्ट ला लो, एज ए रिश्वत ला लो, ठीक है। ये चीज़ करके उन्होंने अपने नाम दे उपर 1 एकड़ 8 कनालां जिहड़ी सीगी टोटल वो इन्होंने रजिस्ट्री अपने ड्राइवर दे नाम ते कर दित्ती, ठीक है जी। हुण ये जिहड़ी चीज़ां सन चलदियां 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 2020 दे विच सरकार तो जिहड़ी दूजा भरा सीगा जिहड़ा इहदे फाइट कर रहा सीगा जंग शेर सिंह, जंग शेर सिंह ने की किया भी एक दरखास्त दित्ती भी आ जिहड़ा चीज़ हैगी आ दिलबाग राय जिहड़ा भू माफिया नाल रल के ये लोह लंगर की जमीन नूं खुरद बुरद कर रहा, उहनू बेचना शुरू कर दिता। हुण पंजाब सरकार ने की किया भी उहदी इनकुआरी मार करती, उस इनकुआरी जिहड़ी सीगी उह एक साडे लुधियाणे दे बहुत ही ईमानदार अफसर अमरिंदर सिंह मल्ली जो कि SDM पछमी सन उस टाइम दे उपर, उन्होंने बड़े निरपक्ष तरीके नाल जिहड़ी सीगी उह इनकुआरी कीती, इनकुआरी करके जिहड़े दोषी सन चाहे उन्हां दा अपना ही स्टाफ सीगा तहसीलदार उहदे बरखिलाफ भी लिखिया, ठीक है, ते लिख के FCR नूं भेजिया, सरकार नूं भेजिया, ते सरकार ने माल विभाग ने की किया 2020 दे विच एक हुक्म जारी कर दिता भी ये जिहड़ी जमीन हैगी आ ये किसी की निजी जमीन नहीं है बल्कि वक्फ बोर्ड की आ, ना इसनू वेचा खरीदया जा सकता, ना इहदा कोई पटानामा बैनामा कुछ भी नहीं किया जा सकता, ठीक है जी। उस तो बाद की होया जी ये मसला मेरे ध्यान च भी सीगा, मैं 15/5/2022 नू एक एप्लीकेशन अपने जिहड़े सीगे CM साहब क्योंकि पिछलियां सरकारां ते विश्वास ही नहीं रहा सीगा ते ये विश्वास होया भी चलो ईमानदार सरकार आई है भगवंत मान की सरकार आई है तो पिछले समय देख ही रहे सन जिवें आशू वर्गे वड्डे वड्डे मगरमच्छां नू इन्हां ने फड़ के अंदर किया वड्डे वड्डे केसां च, ते एक किरण जगी आस बनी भी शायद इस केस दे विच इंसाफ मिलेगा। चिट्ठी भी सरकार नू लिखी है, सरकार दे दफ्तर तक पुजी है, एक लैटर लिखा सी, ए लैटर है जी ओ, ठीक है जी। ਇਹ ਲੈਟਰ ਨਾ ਕੀ ਹੈ ਇਹਦੇ ਵਿੱਚ, ਇਹ ਲੈਟਰ ਜਿਹੜੀ ਸੀਗੀ ਇਹ ਮੈਂ CM ਸਾਹਿਬ ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਔਰ ਸੰਬੰਧਿਤ ਅਧਿਕਾਰੀਆਂ ਨੂੰ ਤੇ ਸਾਡੇ ਮਾਨਯੋਗ MLA ਬੀਬੀ ਰਜਿੰਦਰਪਾਲ ਕੌਰ ਜੀ ਸ਼ੀਨਾ ਜੀ ਹਲਕਾ ਦੱਖਣੀ ਦੇ ਜਿਹੜੇ ਵਿਧਾਇਕ ਸੀਗੇ ਉਹਨਾਂ ਨੂੰ ਵੀ ਐਡਰੈਸ ਕੀਤੀ ਜੀ ਕਿ ਪਿਛਲੇ ਸਮੇਂ ਦੌਰਾਨ ਇਹ ਸਾਰਾ ਕੁਝ ਹੋ ਰਿਹਾ ਜੀ ਤੇ ਫਿਰ ਸਰ ਕੀ ਤੁਹਾਡੀ ਇਸ ਦਰਖਾਸਤ ਦਾ ਕੁਝ ਅਸਰ ਹੋਇਆ ਹੈ? सर मैं ये तुहानू दसदा मैडम ये जिहड़ी जिहड़े ये लैंड माफिया ने ये कोई छोटे मोटे को रेहड़ी वाले नहीं हैगे,
ਵੀ ਆਪਾਂ ਇਹਨਾਂ 'ਤੇ ਰੈਪਲੀਕੇਸ਼ਨ ਦੇਵਾਂਗੇ ਅਤੇ ਇਹਨਾਂ 'ਤੇ ਕੋਈ ਕਾਰਵਾਈ ਹੋ ਜਾਏਗੀ। ਇਹ ਲੈਂਡ ਮਾਫੀਆ ਜਿੱਥੇ ਇਹ 6600 ਕਰੋੜ ਰੁਪਈਏ ਦਾ ਮਸਲਾ ਹੈ, 1200 ਨੀਅਰ ਅਬਾਊਟ 1200 ਏਕੜ ਜ਼ਮੀਨ ਦਾ ਹੈਗਾ, ਅਤੇ ਇਹਨਾਂ 'ਤੇ ਕਾਰਵਾਈ ਕਰਨੀ ਕੋਈ ਸੌਖੀ ਜਿਹੀ ਗੱਲ ਨਹੀਂ। ਇਹਦੇ ਵਿੱਚ ਕੀ ਕੀਤਾ ਵੀ ਡੀਸੀ ਸਾਹਿਬ ਨੇ ਜਿਹੜਾ ਸੀਗਾ ਔਨ ਦੀ ਸਪੋਰਟ, ਜਿਹੜੇ ਸਾਡੇ ਕਾਰਪੋਰੇਸ਼ਨ ਦੇ ਸੀਗੇ ਸ਼ੀਨਾ ਅਗਰਵਾਲ ਜੀ ਕਮਿਸ਼ਨਰ ਸਾਹਿਬ, ਉਹਨਾਂ ਨੂੰ ਲਿਖ ਦਿੱਤਾ ਵੀ ਇਹਦੇ ਵਿਰੁੱਧ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ। ਇਹ 15-5 ਦੀ ਗੱਲ ਮੈਂ ਸੁਣਾ ਰਿਹਾ ਜੀ ਤੁਹਾਨੂੰ, ਠੀਕ ਆ। ਪਰ ਉਸ ਤੋਂ ਬਾਅਦ ਮੈਂ ਜਦੋਂ 1-2 ਵਾਰੀ ਆਪਣੇ ਕਮਿਸ਼ਨਰ ਸਾਹਿਬ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ, ਟੈਲੀਫੋਨਿਕ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਫੋਨ ਤਾਂ ਚਲੋ ਉਹਨਾਂ ਨੇ ਕੀ ਚੁੱਕਣਾ ਸੀਗਾ, ਉਹਨਾਂ ਨੇ ਮੇਰਾ ਨੰਬਰ ਹੀ ਬਲੌਕ ਲਿਸਟ 'ਚ ਪਾ ਦਿੱਤਾ, ਜਵਾਬ ਦੇਣਾ ਮੁਨਾਸਿਬ ਨਹੀਂ ਸਮਝਿਆ। ਚਲੋ ਉਸ ਤੋਂ ਬਾਅਦ ਜੋ CM ਹਾਊਸ ਦਾ ਪ੍ਰੋਸੈਸ ਸੀਗਾ, ਉਹ ਪ੍ਰੋਸੈਸ ਚੱਲਦਾ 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 ਹਲਕੇ ਹਲਕੇ ਉਹ ਜੀ ਸਾਡਾ ਆ ਗਈ ਇੱਥੇ ਚਿੱਠੀ SSP ਵਿਜੀਲੈਂਸ ਸਰਦਾਰ ਰਵਿੰਦਰਪਾਲ ਸਿੰਘ ਸੰਧੂ ਜੀ ਕੋਲ, SSP ਵਿਜੀਲੈਂਸ ਕੋਲ ਜੀ। 7-1-2023 ਨੂੰ ਮੈਂ ਉੱਥੇ ਸਟੇਟਮੈਂਟ ਦੇ ਕੇ ਆਇਆ ਵੀ ਇਹ ਬੰਦੇ ਹੈਗੇ ਆ, ਇਹ ਸਾਰਾ ਕੁਛ ਮਸਲਾ। ਉਹਦੇ ਵਿੱਚ ਜਿਹੜੇ SSP ਸਾਹਿਬ ਸੀਗੇ ਉਹਨਾਂ ਨੇ ਬਤੌਰ ਇਹ ਜਿਹੜੇ ਮੌਕੇ ਵੀ ਦੇਖੇ ਗਏ, ਗਰੀਬ ਨਗਰੀ ਹੋ ਗਿਆ, ਵੀਕੈਂਡ ਹੋਮ ਹੋ ਗਿਆ, ਗਿਆਸਪੁਰਾ ਹੋਇਆ, ਠੀਕ ਹੈ, ਉੱਥੇ ਸਾਰੇ ਮੌਕੇ ਵੀ ਦੇਖੇ ਗਏ। ਹੁਣ ਇਹਦੇ ਵਿੱਚ ਇੱਕ ਚੀਜ਼ ਹੋਰ ਆ ਗਈ ਵੀ ਜਦੋਂ ਇਹ ਸਾਰਾ ਮਸਲਾ ਚੱਲ ਰਿਹਾ ਸੀਗਾ, ਇਹਦੇ ਵਿੱਚ ਇੱਕ ਸਾਡੇ ਇੱਥੇ ਬੜੇ ਹੋਣਹਾਰ ਅਫਸਰ ਸਨ, ਸਤੀਸ਼ ਕੁਮਾਰ ਮਲਹੋਤਰਾ ਜੀ, ATP ਜੋਨ C, ਠੀਕ ਹੈ ਜੀ। ਉਹਨਾਂ ਨੇ ਕੀ ਕੀਤਾ ਵੀ ਪਹਿਲਾਂ ਤਾਂ ਇਹ ਜਿਹੜੀ ਸਰਕਾਰੀ ਜ਼ਮੀਨ ਸੀ ਉਹਦੀ ਕਲੋਨੀ ਦੀ ਫਾਈਲ ਅਪਲਾਈ ਕਰਵਾਈ, ਰੈਗੂਲਾਈਜ਼ ਕਰਵਾਉਣ ਵਾਸਤੇ। ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਕੰਪਲੇਂਟ ਜਿਹੜੀ ਹੈਗੀ ਆ ਰਛਪਾਲ ਦੀ ਹੈਗੀ ਆ, ਅਤੇ ਇਹਨਾਂ ਨੇ ਲੈਂਡ ਮਾਫੀਆ ਨਾਲ ਰਲ ਕੇ, ਠੀਕ ਹੈ ਜੀ, ਮੈਨੂੰ ਖਰੀਦਣ ਦੀ ਕੋਸ਼ਿਸ਼ ਕੀਤੀ ਗਈ, ਠੀਕ ਹੈ ਜੀ। ਇਹਨਾਂ ਨੇ ਆ ਮੈਨੂੰ 5 SCO ਬਤੌਰ ਬਿਆਨਾ ਕੀਤਾ ਹੋਇਆ, ਔਰ ਸਭ ਤੋਂ ਵੱਡੀ ਗੱਲ ਇਹ ਲਿਖਦਿਆ ਪਿਆ ਨੇ ਇਹਦੇ ਵਿੱਚ ਵੀ ਅਸੀਂ ਰਛਪਾਲ ਸਿੰਘ ਗਾਬੜੀਆ ਕੋਲੋਂ 80 ਲੱਖ ਰੁਪਈਆ ਵਸੂਲ ਪਾ ਲਿਆ, ਠੀਕ ਹੈ ਜੀ। ਜਦਕਿ ਸੱਚਾਈ ਇਹਦੀ ਇਹ ਆ ਵੀ ਮੈਂ ਇਹਦੇ ਵਿੱਚ 80 ਪੈਸੇ ਵੀ ਨਹੀਂ ਇਹਨਾਂ ਨੂੰ ਦਿੱਤੇ ਹੋਏ, ਠੀਕ ਹੈ ਜੀ। ਇਹ ਉਹ ਲੈਂਡ ਮਾਫੀਆ ਵੱਲੋਂ ਮੈਨੂੰ ਲਿਖਿਆ ਹੋਇਆ ਬਿਆਨਾ, ਠੀਕ ਹੈ ਜੀ। ਉਹਦੇ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਵੀ ਮੈਨੂੰ ਬੜੀਆਂ ਔਫਰਾਂ ਕੀਤੀਆਂ ਵੀ ਤੂੰ 1000 ਕਰੋੜ ਲੈ ਲਾ, ਤੂੰ ਬੈਠ ਜਾ, ਤੈਨੂੰ ਗੋਲੀ ਮਰਵਾ ਦਿਆਂਗੇ। ਮੇਰਾ ਇਹੀ ਸਵਾਲ ਤੁਹਾਡੇ ਕੋਲ ਅਗਲਾ ਇਹੀ ਆਉਣੇ ਵਾਲਾ ਸੀਗਾ ਕਿ ਤੁਸੀਂ ਇੰਨਾ ਕੁਛ ਕਰ ਰਹੇ ਇਹਨਾਂ ਦੇ ਖਿਲਾਫ਼, ਹੈ ਨਾ, ਬੋਲ ਰਹੇ ਹੋ ਕਿ ਇਹਨਾਂ ਨੇ ਤੁਹਾਨੂੰ ਕਿਤੇ ਕੁਛ, ਹੈ ਨਾ, ਵਰਗਲਾਉਣ ਦੀ ਕੋਸ਼ਿਸ਼ ਨਾ ਕੀਤੀ ਹੋਵੇ, ਜਾਂ ਫਿਰ ਅਜਿਹੇ ਕੁਛ ਵੱਡੇ ਵੱਡੇ ਕਿਹਾ ਹੋਵੇ ਤੁਸੀਂ ਆਹ ਵਰਤ ਲਓ ਜਾਂ ਫਿਰ ਤੁਸੀਂ ਇੱਦਾਂ ਕਰ ਲਓ, ਹੈ ਨਾ, ਮੇਰਾ ਇਹੀ ਕੁਐਸਚਨ ਸੀਗਾ। ਜਿਵੇਂ ਅਨਨੋਨ ਨੰਬਰ ਤੋਂ ਨਾ ਮੈਨੂੰ ਕਈ ਵਾਰੀ ਕਾਲਸ ਆਈਆਂ ਨੇ, ਜਿਵੇਂ ਕਦੀ +1 ਹੁੰਦੀਆਂ, ਕਈ ਵਾਰੀ ਤਾਂ ਨੰਬਰ ਹੀ ਨਹੀਂ ਆਉਂਦਾ ਹੈਗਾ। ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਅਸੀਂ ਤੈਨੂੰ 5 ਕਰੋੜ ਰੁਪਈਆ ਦਿੰਦੇ ਹਾਂ, ਤੂੰ ਆਪਣੀ ਵਿਜੀਲੈਂਸ ਕੋ ਜਾਂ CM ਕੋ ਜਿਹੜੀ ਕੰਪਲੇਂਟਸ ਹੈਗੀਆਂ ਨੇ ਵੀ ਉਹਦੇ ਵਿੱਚ ਤੂੰ ਕੁਛ ਵੀ ਕਾਰਵਾਈ ਨਹੀਂ ਕਰਨੀ ਹੈਗੀ। ਪਰ ਮੈਂ ਇੱਥੇ ਦੱਸਣਾ ਚਾਹੁੰਦਾ ਵੀ ਦੇਖੋ, ਜੇ ਅਸੀਂ ਗੁਰੂ ਘਰ ਨੂੰ ਕੁਛ ਦੇ ਨਹੀਂ ਨਾ ਸਕਦੇ, ਅਤੇ ਸਾਡਾ ਗੁਰੂ ਘਰ ਦੇ ਜ਼ਮੀਨ 'ਤੇ ਕੋਈ ਵੀ ਹੱਕ ਨਹੀਂ ਹੈਗਾ ਵੀ ਅਸੀਂ ਗੁਰੂ ਘਰ ਦੇ ਵਿੱਚੋਂ ਕੁਛ ਲਈਏ। ਮਤਲਬ ਪਰਲ ਕੰਪਨੀ ਦੇ ਉੱਤੇ ਵੀ ਕੰਮ ਕਰ ਰਹੇ ਨਾ ਵੀ ਪ੍ਰੋਪਰ ਲੋਕਾਂ ਦੇ ਪੈਸੇ ਦਵਾਏ ਜਾਣ। ਮੈਂ ਬੇਨਤੀ ਕਰੂੰਗਾ ਵੀ ਇਹਨਾਂ ਲੋਕਾਂ ਗਰੀਬਾਂ ਦੇ ਵੀ ਪੈਸੇ ਦਵਾਏ ਜਾਣ। ਕੋਈ ਰੇਹੜੀ ਲਾ ਕੇ ਲਾਉਂਦਾ, ਕੋਈ ਸਾਰਾ ਦਿਨ ਰਕਸ਼ਾ ਚਲਾਉਂਦਾ, ਕੋਈ ਟੈਂਪੂ ਚਲਾਉਂਦਾ, ਠੀਕ ਹੈ, ਇਹਨਾਂ ਗਰੀਬਾਂ ਦਾ ਵੀ ਕੋਈ ਮਸਲਾ ਹੱਲ ਕੀਤਾ ਜਾਵੇ, ਔਰ ਇਹਨੇ ਜਿਹੜੇ ਲੈਂਡ ਮਾਫੀਆ ਹੈਗੇ ਆ ਇਹਨਾਂ ਦੇ ਵਿਰੁੱਧ ਜਿਹੜੀ ਸਖ਼ਤ ਤੋਂ ਸਖ਼ਤ ਕਾਰਵਾਈ ਕਰਨੀ ਬਣਦੀ ਹੈ ਜੀ। ਬਹੁਤ ਬਹੁਤ ਧੰਨਵਾਦ ਤੁਹਾਡਾ ਰਛਪਾਲ ਜੀ। ਤੁਸੀਂ, ਹੈ ਨਾ, ਮੈਂ ਸਕਾਈ ਨਿਊਜ਼ ਅਦਾਰੇ ਵੱਲੋਂ ਵੀ ਤੁਹਾਨੂੰ ਬੈਸਟ ਵਿਸ਼ੇਸ ਦਿੰਦੀ ਹੈ ਕਿ ਤੁਸੀਂ ਜੋ ਲੋਹ ਲੰਗਰ ਦੀ ਜ਼ਮੀਨ 'ਤੇ, ਹੈ ਨਾ, ਜਿਹੜੇ ਕਬਜ਼ਾ ਲੋਕ ਕਰ ਰਹੇ ਨੇ, ਜਿਹੜੇ ਇਹ ਲੋਕ ਜਾਂ ਫਿਰ MLA ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਸਾਡੇ ਅਦਾਰੇ ਵੱਲੋਂ ਤੁਹਾਨੂੰ ਬੈਸਟ ਵਿਸ਼ੇਸ ਹੈ ਕਿ ਤੁਸੀਂ ਜਿਹੜਾ ਚੰਗਾ ਕੰਮ ਕਰ ਰਹੇ ਨੇ ਉਹ ਤੁਹਾਡਾ ਸਫਲ ਹੋਵੇ। ਬਹੁਤ ਬਹੁਤ ਧੰਨਵਾਦ ਤੁਹਾਡਾ। ਇਹਨੇ ਰਛਪਾਲ ਸਿੰਘ ਗਾਬੜੀਆ ਜੀ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਕਿ ਜਿਹੜੇ ਲੋਹ ਲੰਗਰ ਦੀ ਜ਼ਮੀਨ ਦੇ ਉੱਪਰ ਜਿਹੜੇ ਲੋਕੀ ਹੈ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਸਰ, ਮੇਰਾ ਇਹ ਕਹਿਣਾ ਹੈ ਕਿ ਜਿਹੜੇ ਲੋਹ ਲੰਗਰ ਦੀ ਜ਼ਮੀਨਾਂ ਨੇ ਜਿਨ੍ਹਾਂ ਪਰ ਦੁਕਾਨਾਂ ਬਣੀਆਂ ਹੋਈਆਂ ਨੇ, ਸ਼ੋਰੂਮਸ ਵੱਡੇ ਵੱਡੇ ਬਣੇ ਹੋਏ ਨੇ, ਤੁਸੀਂ ਉਹਨਾਂ ਨੂੰ ਨੋਟਿਸ ਕੀਤਾ ਗਿਆ ਹੈ ਤੇ ਹਲੇ ਤੱਕ ਇਹ ਨਹੀਂ ਹੋਇਆ, ਕੀ ਕਹਿਣਾ ਤੁਹਾਡਾ ਇਹਨਾਂ ਪਰ? ਹਾਂਜੀ ਸਰ, ਗੌਰਵ ਦੇ ਓਪੋਜ਼ਿਟ ਜਿਹੜੀ ਲੋਹ ਲੰਗਰ ਦੀ ਜ਼ਮੀਨ ਤੇ ਦੁਕਾਨਾਂ ਤੇ ਸ਼ੋਰੂਮ ਬਣੇ ਹੋਏ ਨੇ ਉਹ ਹਲੇ ਤੱਕ ਬੰਦ ਨਹੀਂ ਹੋਏ, ਇਵਨ ਦੋ ਤੁਸੀਂ ਨੋਟਿਸ ਵੀ ਜਾਰੀ ਕੀਤਾ ਹੈ। ਅੱਛਾ ਜੀ, ਤੁਹਾਡਾ ਕੀ ਕਹਿਣਾ ਇਸ ਮਾਮਲੇ ਦੇ ਵਿੱਚ?
ਮੈਡਮ ਇੰਸਪੈਕਟਰ ਨਾਲ ਗੱਲ ਕਰ ਲਓ, ਮੈਂ ਪੁੱਛਣਾ, ਮੈਨੂੰ ਪੁੱਛਣਾ ਤੇ ਮੈਂ ਸਵੇਰੇ ਦੱਸ ਪਾਵਾਂਗਾ ਜੀ। ਮੇਰੇ ਤੋਂ ਫਾਈਲ ਇਸ ਵੇਲੇ ਤਾਂ ਹੈ ਨਹੀਂ ਕਿਉਂਕਿ 2 ਵਜੇ ਤੱਕ ਆਫਿਸ ਟਾਈਮਿੰਗ ਦਾ। ਜਿਸ ਜ਼ਮੀਨ ਤੇ ਅਸੀਂ ਇਹ ਖੜੇ ਆ, ਇਹ ਜ਼ਮੀਨ ਜੋ ਹੈ ਲੋ ਲੰਗਰ ਦੀ ਜ਼ਮੀਨ ਹੈ। ਹਾਲਾਂਕਿ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗੀ ਜ਼ੂਮ ਕਰਕੇ ਪੂਰੇ ਆਲੇ ਦੁਆਲੇ ਦਿਖਾਣ ਕਿ ਇਸ ਜ਼ਮੀਨ ਤੇ ਹਲੇ ਵੀ ਤੁਸੀਂ ਦੇਖ ਸਕਦੇ ਹੋ ਦੁਕਾਨਾਂ ਬਣੀਆਂ ਹੋਈਆਂ ਨੇ, ਬਕਾਇਦਾ ਇਹਨਾਂ ਦੁਕਾਨਾਂ ਤੇ ਕੰਮ ਕੀਤਾ ਜਾ ਰਿਹਾ। ਕੈਮਰਾਮੈਨ ਪਲੀਜ਼ ਜ਼ੂਮ ਕਰਕੇ ਆਸ ਪਾਸ ਦਿਖਾਣ ਕਿੱਥੇ ਕਿੱਥੇ ਇਹ ਦੁਕਾਨਾਂ ਦੇ ਵਿੱਚ ਕੰਮ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ ਤੁਹਾਨੂੰ ਮੈਂ ਇਹ ਵੀ ਦੱਸਦਾ ਕਿ ਹਾਲਾਂਕਿ ਕਾਰਪੋਰੇਸ਼ਨ ਦੇ ਵੱਲੋਂ ਇਹਨਾਂ ਨੂੰ ਨੋਟਿਸ ਦਿੱਤਾ ਜਾ ਰਿਹਾ, ਬਾਵਜੂਦ ਇਸ ਦੇ ਇਹਨਾਂ 'ਤੇ ਕੰਮ ਕੀਤਾ ਜਾ ਰਿਹਾ ਹੈ ਅਤੇ ਇਹ ਦੁਕਾਨਾਂ ਖੁੱਲ੍ਹ ਰਹੀਆਂ ਨੇ। ਹਾਲਾਂਕਿ ਇਹ ਵੀ ਦੱਸ ਦਈਏ ਕਿ ATP ਕਾਰਪੋਰੇਸ਼ਨ ਦੇ ਨਾਲ ਇਹਨਾਂ ਨੂੰ ਨੋਟਿਸ ਵੀ ਦਿੱਤਾ ਗਿਆ ਸੀ। ਇਸ ਦੇ ਬਾਵਜੂਦ ਅਸੀਂ ATP ਕਾਰਪੋਰੇਸ਼ਨ ਸਹਿਗਲ ਜੀ ਦੇ ਨਾਲ ਗੱਲਬਾਤ ਕਰਾਂਗੇ ਕਿ ਨੋਟਿਸ ਉਹਨਾਂ ਦੇ ਵੱਲੋਂ ਜਾਰੀ ਕੀਤਾ ਗਿਆ, ਫਿਰ ਵੀ ਇਹ ਜੋ ਕੰਮ ਹੈ ਇਹਨਾਂ ਜ਼ਮੀਨਾਂ 'ਤੇ ਕੀਤਾ ਜਾ ਰਿਹਾ ਹੈ। ਜਦੋਂ ਅਸੀਂ ਇਸ ਪੂਰੇ ਮਾਮਲੇ ਦੇ ਬਾਬਤ ATP ਦੇ ਨਾਲ ਗੱਲਬਾਤ ਕੀਤੀ ਤਾਂ ATP ਦੇ ਵੱਲੋਂ ਸਾਨੂੰ ਸਵੇਰ ਦਾ ਹਵਾਲਾ ਦੇ ਕੇ ਪੂਰੇ ਮਾਮਲੇ 'ਤੇ ਗੱਲਬਾਤ ਨਾ ਕਰਦੇ ਹੋਏ ਫੋਨ ਕੱਟਿਆ ਗਿਆ। ਇਸ ਦੇ ਬਾਬਤ ਹੀ ਹੁਣ ਦੇਖਣਾ ਇਹ ਹੋਵੇਗਾ ਕਿ ਪੰਜਾਬ ਸਰਕਾਰ ਦੇ ਵੱਲੋਂ ਇਸ ਪੂਰੇ ਮਾਮਲੇ 'ਤੇ ਕੀ ਐਕਸ਼ਨ ਲਿਆ ਜਾਂਦਾ ਹੈ। ਇਸ ਦੇ ਨਾਲ ਹੀ ਕੈਮਰਾਮੈਨ ਅੰਕਿਤ ਦੇ ਨਾਲ ਗਰਿਮਾ, ਲੁਧਿਆਣਾ, ਸਕਾਈ ਨਿਊਜ਼ ਪੰਜਾਬ।